ਹੈਲੋ ਦੋਸਤੋ, ਇਸ ਵੀਡੀਓ ਦੇ ਵਿੱਚ ਅਸੀਂ ਗੱਲ ਕਰਾਂਗੇ ਸਿੰਧ ਘਾਟੀ ਦੀ ਸੱਭਿਅਤਾ ਪਾਰਟ 3 ਬਾਰੇ। ਇਸ ਤੋਂ ਪਹਿਲਾਂ ਅਸੀਂ ਸਿੰਧ ਘਾਟੀ ਦੀ ਸੱਭਿਅਤਾ ਦੇ ਪਾਰਟ 2 ਦੀ ਗੱਲ ਕਰ ਚੁੱਕੇ ਹਾਂ। ਤਾਂ ਦੋਸਤੋ, ਇਸ ਤੋਂ ਬਾਅਦ ਅਸੀਂ ਗੱਲ ਕਰਦੇ ਹਾਂ ਸਿੰਧ ਘਾਟੀ ਦੀ ਸੱਭਿਅਤਾ ਦੇ ਪਾਰਟ 3 ਬਾਰੇ। ਦੋਸਤੋ, ਇਹ ਸਾਡਾ ਸਿੰਧ ਘਾਟੀ ਦੀ ਸੱਭਿਅਤਾ ਤੇ ਤੀਜਾ ਵੀਡੀਓ ਹੈ। ਜੇਕਰ ਤੁਹਾਨੂੰ ਸਾਡਾ ਇਹ ਵੀਡੀਓ ਚੰਗੀ ਲੱਗਦੀ ਹੈ, ਲਾਈਕ ਤੇ ਸ਼ੇਅਰ ਜ਼ਰੂਰ ਕਰੋ। ਨਾਲ ਹੀ ਸਾਡਾ ਇਹ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲੋ। ਦੋਸਤੋ, ਇਸ ਵੀਡੀਓ ਦੇ ਵਿੱਚ ਅਸੀਂ ਗੱਲ ਕਰਾਂਗੇ ਸਿੰਧ ਘਾਟੀ ਦੀ ਸੱਭਿਅਤਾ ਦੇ ਜਿਹੜੇ ਮੇਨ ਕੇਂਦਰ ਨੇ ਉਹਨਾਂ ਦੇ ਸਥਾਨ ਬਾਰੇ। ਉਹ ਕਿਹੜੀ ਨਦੀ ਦੇ ਕਿਨਾਰੇ ਤੇ ਹੈ ਤੇ ਕਦੋਂ ਉਸ ਦੀ ਖੋਜ ਕੀਤੀ ਗਈ ਤੇ ਕਿਸ ਦੁਆਰਾ ਉਸ ਦੀ ਖੋਜ ਕੀਤੀ ਗਈ। ਤਾਂ ਦੋਸਤੋ, ਇਹ ਸਾਡੇ ਜਿਹੜੇ ਇੰਪੋਰਟੈਂਟ ਫੈਕਟ ਨੇ ਜਿਨ੍ਹਾਂ ਦੇ ਵਿੱਚ ਸਾਨੂੰ ਜੇਕਰ ਸਾਨੂੰ ਯਾਦ ਹੋਵੇ ਜਾਂ ਨਾ ਹੋਵੇ, ਪਰ ਸਾਨੂੰ ਇਹਨਾਂ ਸਥਾਨਾਂ ਦੀ ਨਦੀ ਦੇ ਕਿਨਾਰੇ ਤੇ ਕਿਸ ਥਾਂ ਤੇ ਇਹ ਜਿਹੜੇ ਸਥਾਨ ਨੇ ਪਾਏ ਜਾਂਦੇ ਨੇ, ਇਹਨਾਂ ਬਾਰੇ ਅਕਸਰ ਸਵਾਲ ਪੁੱਛ ਲਏ ਜਾਂਦੇ ਨੇ। ਤਾਂ ਦੋਸਤੋ, ਸਭ ਤੋਂ ਪਹਿਲਾਂ ਅਸੀਂ ਗੱਲ ਕਰਦੇ ਹਾਂ ਕਿ ਸਾਡਾ ਇੱਕ ਵਿਭਾਗ ਹੈ, ਜਿਸ ਦਾ ਨਾਮ ਹੈ ਪੁਰਾਤੱਤਵ ਵਿਭਾਗ। ਜਿਸ ਦਾ ਕੰਮ ਕੀ ਹੈ, ਇਹ ਜਿਹੜੇ ਪੁਰਾਤੱਤਵ ਵਿਭਾਗ ਹੈ ਇਹ ਸਾਡੀ ਜੋ ਕੋਈ ਵੀ ਸੱਭਿਅਤਾ ਹੈਗੀ ਜਾਂ ਫਿਰ ਕੋਈ ਵੀ ਚੀਜ਼ ਹੈ ਜਿਸ ਨੂੰ ਖੋਜਣ ਦਾ ਕੰਮ ਕਰਦਾ ਹੈਗਾ, ਤਾਂ ਉਸ ਦੁਆਰਾ ਇਸ ਦੀ ਖੋਜ ਜਿਹੜੀ ਕੀਤੀ ਗਈ ਸੀ। ਸਭ ਤੋਂ ਪਹਿਲਾਂ ਜੇ ਅਸੀਂ ਗੱਲ ਕਰੀਏ, ਦਇਆ ਸਾਹਨੀ ਜੀ ਸੀ ਜਿਹੜੇ ਸਾਡੇ ਉਹ ਪੁਰਾਤੱਤਵ ਵਿਭਾਗ ਦੇ ਜਿਹੜੇ ਮੁਖੀ ਸੀ। ਉਹਨਾਂ ਨੇ ਸਭ ਤੋਂ ਪਹਿਲਾਂ ਜਿਹੜਾ ਸ਼ਹਿਰ ਖੋਜਿਆ ਸੀ 1921 ਦੇ ਵਿੱਚ, ਉਹ ਖੋਜਿਆ ਸੀ ਹੜੱਪਾ। ਤਾਂ ਇਸ ਤੋਂ ਬਾਅਦ ਇਸ ਸੱਭਿਅਤਾ ਨੂੰ ਹੜੱਪਾ ਸੱਭਿਅਤਾ ਦਾ ਨਾਮ ਦਿੱਤਾ ਗਿਆ ਤੇ ਸਿੰਧ ਘਾਟੀ ਦੀ ਸੱਭਿਅਤਾ ਇਸ ਕਰਕੇ ਕਿਹਾ ਗਿਆ ਸੀ ਕਿਉਂਕਿ ਇਹ ਸਿੰਧ ਨਦੀ ਦੇ ਕਿਨਾਰੇ ਤੇ ਸਥਿਤ ਸੀ। ਇਸ ਤੋਂ ਪਹਿਲਾਂ ਅਸੀਂ ਇਸ ਬਾਰੇ ਗੱਲ ਕਰ ਚੁੱਕੇ ਹਾਂ। ਤਾਂ ਹੁਣ ਅਸੀਂ ਗੱਲ ਕਰਾਂਗੇ ਇਸ ਦੇ ਜਿਹੜੇ ਮੇਨ ਸਥਾਨ ਨੇ ਉਹਨਾਂ ਦੀ ਨਦੀ ਬਾਰੇ, ਇਹਨਾਂ ਦੇ ਸਾਲ ਬਾਰੇ, ਇਹਨਾਂ ਦੇ ਖੋਜਕਰਤਾ ਬਾਰੇ ਤੇ ਕੇਂਦਰਾਂ ਬਾਰੇ ਕਿ ਇਹਨਾਂ ਦੇ ਖੋਜਕਰਤਾ ਕੌਣ ਹੈ, ਕਿਸ ਸਾਲ ਇਸ ਦੀ ਖੋਜ ਕੀਤੀ ਗਈ ਸੀ। ਤਾਂ ਦੋਸਤੋ, ਸ਼ੁਰੂ ਕਰਦੇ ਹਾਂ ਅਸੀਂ ਅੱਜ ਦੀ ਵੀਡੀਓ। ਤਾਂ ਦੋਸਤੋ, ਸਭ ਤੋਂ ਜਿਹੜਾ ਪਹਿਲਾ ਮੇਨ ਸ਼ਹਿਰ ਹੈ ਇਹਨਾਂ ਦਾ ਉਹ ਹੈ ਸਾਡਾ ਹੜੱਪਾ ਸ਼ਹਿਰ। ਤਾਂ ਦੇਖੋ ਜੀ, ਜਿਹੜਾ ਹੜੱਪਾ ਹੈਗਾ ਉਹ ਰਾਵੀ ਨਦੀ ਦੇ ਕੰਢੇ ਤੇ ਵਸਿਆ ਹੋਇਆ ਸ਼ਹਿਰ ਸੀ। ਤਾਂ ਇਸ ਦੀ ਖੋਜ 1921 ਦੇ ਵਿੱਚ ਕੀਤੀ ਗਈ ਸੀ। ਦਇਆ ਸਾਹਨੀ ਜਿਹੜੇ ਕਿ ਉਸ ਟਾਈਮ ਪੁਰਾਤੱਤਵ ਵਿਭਾਗ ਦੇ ਮੁਖੀ ਸੀ, ਉਹਨਾਂ ਦੁਆਰਾ ਇਸ ਦੀ ਖੋਜ ਕੀਤੀ ਗਈ। ਇਹਨਾਂ ਨੇ ਕੀ ਦੇਖਿਆ, ਜਦੋਂ ਇਹਨਾਂ ਨੇ ਰਾਵੀ ਨਦੀ ਦੇ ਕਿਨਾਰੇ ਤੇ ਕੀ ਕੀਤਾ, ਥਾਂ ਨੂੰ ਪਟਵਾਇਆ ਤਾਂ ਉੱਥੋਂ ਇਹਨਾਂ ਨੂੰ ਬਹੁਤ ਸਾਰੇ ਚਿੰਨ੍ਹ ਮਿਲੇ। ਤਾਂ ਇਸ ਦੇ ਆਧਾਰ ਤੇ ਇਹਨਾਂ ਨੇ ਕੀ ਅਨੁਮਾਨ ਲਗਾਇਆ ਕਿ ਇੱਥੇ ਇੱਕ ਸੱਭਿਅਤਾ ਜ਼ਰੂਰ ਹੋਊਗੀ। ਇਸ ਤੋਂ ਬਾਅਦ ਇਹਨਾਂ ਨੇ ਕੀ ਕੀਤਾ, ਇਹਨਾਂ ਤੋਂ ਬਾਅਦ ਜਿਹੜਾ ਇਹ ਸੱਭਿਅਤਾ ਨੂੰ ਖੋਜਣ ਦਾ ਕੰਮ ਸੀ ਉਹ ਲਗਾਤਾਰ ਚੱਲਦਾ ਰਿਹਾ। ਤਾਂ ਇਸ ਤਰ੍ਹਾਂ 250 ਤੋਂ ਵੱਧ ਕੇਂਦਰ ਹੁਣ ਤੱਕ ਜਿਹੜੇ ਇੱਥੇ ਦੇ ਖੋਜੇ ਜਾ ਚੁੱਕੇ ਨੇ। ਤਾਂ ਦੇਖੋ ਜੀ, ਜਿਹੜੀ ਇਹ ਖੋਜ ਹੈ ਦਇਆ ਸਾਹਨੀ ਨੇ ਕੀਤੀ ਸੀ ਹੜੱਪਾ ਦੀ ਖੋਜ, ਜਿਹੜੀ ਕਿ 1921 ਦੇ ਵਿੱਚ ਕੀਤੀ ਸੀ। ਇਹ ਪਾਕਿਸਤਾਨ ਦੇ ਵਿੱਚ ਕੀਤੀ ਗਈ ਸੀ। ਉੱਥੇ ਜਿਹੜਾ ਜ਼ਿਲ੍ਹਾ ਹੈਗਾ ਸਾਡਾ ਮਿੰਟਗੋਮਰੀ ਜ਼ਿਲ੍ਹਾ ਹੈਗਾ, ਉੱਥੋਂ ਜਿਹੜੇ ਇਸ ਦੇ ਸਾਨੂੰ ਚਿੰਨ੍ਹ ਮਿਲੇ ਨੇ। ਇਸ ਤੋਂ ਬਾਅਦ ਅਸੀਂ ਗੱਲ ਕਰਦੇ ਹਾਂ ਮੋਹਨਜੋਦੜੋ ਬਾਰੇ। ਤਾਂ ਦੋਸਤੋ, ਮੋਹਨਜੋਦੜੋ ਦਾ ਅਰਥ ਕੀ ਹੈ? ਮੁਰਦਿਆਂ ਦਾ ਟਿੱਲਾ। ਤਾਂ ਦੇਖੋ ਜੀ, ਜਿਹੜਾ ਇਹ ਮੋਹਨਜੋਦੜੋ ਹੈ ਇਹ ਸਿੰਧ ਨਦੀ ਦੇ ਕੰਢੇ ਤੇ ਵਸਿਆ ਹੋਇਆ ਸ਼ਹਿਰ ਹੈ। ਤਾਂ ਦੇਖੋ ਜੀ, ਅਸੀਂ ਇਸ ਨੂੰ ਕਿਸ ਦਾ ਨਾਮ ਦਿੰਦੇ ਹਾਂ? ਸਿੰਧੂ ਸੱਭਿਅਤਾ ਦਾ ਨਾਮ ਦਿੰਦੇ ਹਾਂ। ਤਾਂ ਜਿਹੜਾ ਮੋਹਨਜੋਦੜੋ ਹੈ ਇਹ ਸਿੰਧ ਨਦੀ ਦੇ ਕੰਢੇ ਤੇ ਵਸਿਆ ਹੋਇਆ ਸ਼ਹਿਰ ਹੈ। ਇਸ ਦੀ ਖੋਜ 1922 ਦੇ ਵਿੱਚ ਕੀਤੀ ਗਈ ਸੀ। ਤਾਂ ਇਸ ਤੋਂ ਬਾਅਦ ਜਿਹੜੇ ਪੁਰਾਤੱਤਵ ਵਿਭਾਗ ਹੈ ਇਸ ਦੇ ਮੁਖੀ ਬਣੇ ਸਾਡੇ R.D. ਬੈਨਰਜੀ। ਤਾਂ ਇਸ R.D. ਬੈਨਰਜੀ ਦੁਆਰਾ ਇਸ ਦੀ ਖੋਜ ਕੀਤੀ ਗਈ ਸੀ। ਜਿਹੜਾ ਇਹ ਮੋਹਨਜੋਦੜੋ ਹੈ ਇਹ ਪਾਕਿਸਤਾਨ ਦੇ ਵਿੱਚ ਸਿੰਧ ਪ੍ਰਾਂਤ ਦੇ ਵਿੱਚ ਜਿਹੜਾ ਇੱਕ ਜ਼ਿਲ੍ਹਾ ਹੈਗਾ ਲਰਕਾਣਾ ਜ਼ਿਲ੍ਹਾ, ਉਸ ਦੇ ਵਿੱਚ ਪਾਇਆ ਜਾਣ ਵਾਲਾ ਇੱਕ ਸ਼ਹਿਰ ਹੈ। ਇਸ ਤੋਂ ਬਾਅਦ ਅਸੀਂ ਗੱਲ ਕਰਦੇ ਹਾਂ ਚੰਨਹੁਦੜੋ ਦੀ। ਤਾਂ ਦੇਖੋ ਜੀ, ਜਿਹੜਾ ਚੰਨਹੁਦੜੋ ਹੈ ਇਹ ਜਿਹੜਾ ਸਿੰਧ ਨਦੀ ਹੈ ਉਸ ਦੇ ਕਿਨਾਰੇ ਤੇ ਵਸਿਆ ਹੋਇਆ ਇੱਕ ਸ਼ਹਿਰ ਹੈ। ਇਸ ਦੀ ਖੋਜ 1931 ਦੇ ਵਿੱਚ ਕੀਤੀ ਗਈ ਸੀ। ਗੋਪਾਲ ਮਜੂਮਦਾਰ ਜੀ ਜਦੋਂ ਇਸ ਦੇ ਕੀ ਬਣੇ, ਮੁਖੀ ਬਣੇ, ਉਹਨਾਂ ਨੇ ਇਸ ਦੀ ਖੋਜ ਕਰਵਾਈ ਸੀ। ਤਾਂ ਜਿਹੜਾ ਇਹ ਹੈ ਇਹ ਸਿੰਧ ਪ੍ਰਾਂਤ ਦੇ ਵਿੱਚ ਪਾਇਆ ਜਾਣ ਵਾਲਾ ਸ਼ਹਿਰ ਹੈ। ਤਾਂ ਦੇਖੋ ਜੀ, ਸਿੰਧ ਪ੍ਰਾਂਤ ਦਾ ਕੀ ਅਰਥ ਹੈ? ਜੇ ਦੇਖਿਆ ਜਾਵੇ, ਜਿਹੜਾ ਸਿੰਧ ਨਦੀ ਦੇ ਆਲੇ ਦੁਆਲੇ ਦਾ ਇਲਾਕਾ ਹੈਗਾ ਉਸ ਨੂੰ ਸਿੰਧ ਪ੍ਰਾਂਤ ਦਾ ਨਾਮ ਦਿੱਤਾ ਗਿਆ ਹੈਗਾ। ਤਾਂ ਉਸ ਸਥਾਨ ਦੇ ਵਿੱਚ ਜਿਹੜਾ ਇਹ ਪਾਇਆ ਜਾਣ ਵਾਲਾ ਸ਼ਹਿਰ ਹੈ। ਤਾਂ ਦੇਖੋ ਜੀ, ਜਿੰਨੇ ਵੀ ਇਹ ਸ਼ਹਿਰ ਨੇ ਇਹ ਸਾਰੇ ਸਿੰਧ ਪ੍ਰਾਂਤ ਦੇ ਵਿੱਚ ਪਾਏ ਗਏ ਨੇ। ਦੇਖਿਆ ਜਾਵੇ, ਮੋਹਨਜੋਦੜੋ ਹੋ ਗਿਆ, ਚੰਨਹੁਦੜੋ ਹੋ ਗਿਆ, ਇਸ ਤੋਂ ਬਾਅਦ ਕੋਟੀ ਡੀਜੀ ਆ ਜਾਊਗਾ। ਇਹ ਸਾਰੇ ਸਿੰਧ ਪ੍ਰਾਂਤ ਦੇ ਵਿੱਚ ਪਾਏ ਜਾਣ ਵਾਲੇ ਸ਼ਹਿਰ ਨੇ। ਤਾਂ ਦੇਖੋ ਜੀ, ਜ਼ਿਆਦਾਤਰ ਜਿਹੜੇ ਸ਼ਹਿਰ ਨੇ ਸ਼ੁਰੂ ਦੇ ਵਿੱਚ ਉਹ ਸਿੰਧ ਘਾਟੀ ਦੀ ਸੱਭਿਅਤਾ ਵਾਲੇ ਸ਼ਹਿਰ ਨੇ, ਇਹ ਸਿੰਧ ਨਦੀ ਦੇ ਕਿਨਾਰੇ ਤੇ ਸਾਨੂੰ ਮਿਲੇ ਸੀ। ਤਾਂ ਇਸ ਤੋਂ ਬਾਅਦ ਜਿਹੜਾ ਅਗਲਾ ਸਾਡਾ ਸ਼ਹਿਰ ਹੈ ਉਹ ਕੋਟੀ ਡੀਜੀ ਹੈ। ਇਸ ਦੀ ਖੋਜ ਫਜ਼ਲ ਅਹਿਮਦ ਦੁਆਰਾ ਕੀਤੀ ਗਈ ਸੀ। ਤਾਂ ਦੇਖੋ ਜੀ, ਉਸ ਟਾਈਮ ਇਸ ਦੇ ਪੁਰਾਤੱਤਵ ਵਿਭਾਗ ਹੈ ਜਿਹੜਾ ਉਸ ਦੇ ਮੁਖੀ ਫਜ਼ਲ ਅਹਿਮਦ ਜੀ ਸੀ, ਉਹਨਾਂ ਦੁਆਰਾ ਇਸ ਦੀ ਖੋਜ ਕਰਵਾਈ ਗਈ ਸੀ। 1953 ਦੇ ਵਿੱਚ ਇਸ ਦੀ ਖੋਜ ਕਰਵਾਈ ਗਈ। ਇਹ ਜਿਹੜਾ ਸ਼ਹਿਰ ਹੈ ਇਹ ਸਿੰਧ ਨਦੀ ਦੇ ਕਿਨਾਰੇ ਤੇ ਵਸਿਆ ਹੋਇਆ
शहर है। तो देखो जी ये की है सिंध प्रांत के जिहड़ा खैरपुर है उस स्थान पर वसिया होया शहर है। इस तो बाद असीं गल करते हैं कालियां वंगां दी। तो देखो जी इस तो दा नाम कालियां वंगां क्यों पिया, हो सकता है इत्थों कालियां वंगां किसी औरत दियां मिलियां होण, इस करके इसका नाम की रख दिता गया जी, कालियां वंगां रख दिता गया। जिहड़ा ये शहर है ये हिंदुस्तान दे विच जिहड़ा साडा राज राजस्थान है, राजस्थान दे विच एक जिला है जिसका नाम की है हनुमानगढ़। तो उस राजस्थान दे विच हनुमानगढ़ जिले दे विच यह जिहड़ा प्रांत है वह पाया जाता है। तो इसकी खोज बीबी लाल ते बीके थापर द्वारा की गई सी। तो देखो जी 1953 के इसकी खोज की गई सी। मोस्ट इंपॉर्टेंट जो फैक्ट है वो ये है, यह घग्गर नदी के किनारे पर वसिया होया शहर है। तो दोस्तों सानू 2-3 चीज़ां इस याद होनियां जरूरी ने, नदी का नाम और किस स्थान पर यह पाया गया गा, तो इसका खोजकर्ता कौन सी। तो देखो जी 2 बंदे इसके खोजकर्ता ने, एक बेबी लाल ते बीके थापर। तो यह दी खोज है जी वो घग्गर नदी के किनारे पर की गई है। इस तो बाद जो अगला साडा शहर आता है वो आता साडा रोपड़। तो देखो जी जो रोपड़ शहर है ये सतलुज नदी के कंढे पर वसिया होया शहर है। तो देखो जी ये साडे पंजाब दे विच स्थित है। जिहड़ा साडा जिला मेन रोपड़ है उस दे विच पाया जाने वाला सिंध घाटी की सभ्यता का एक शहर है। इसकी खोज जी की है वो जगदत्त शर्मा द्वारा की गई थी। तो यह 1953 तो लैके 1956 तक इसकी खोज की गई सी। तो देखो जी इस तो बाद जो अगला है साडा लोथल है। तो देखो जी जो लोथल है इसनूं डॉक यार्ड यानी कि बंदरगाह के नाम नाल जानिया जाता है। तो दोस्तों जो लोथल सी यह उस टाइम की एक बंदरगाह सी जिसकी वरतों ढोआ ढुआई के लिए की जाती सी। इत्थों की हुंदा सी जिहड़ा यह लोथल हैगा ये भोगवा नदी के कंढे ते स्थित है। इत्थे की सी, इत्थे जहाज़ों द्वारा समान एक थां तो दूजी थां ते लिआया जाता सी। तो दोस्तों सवाल आता है कि सिंध घाटी की सभ्यता का किहड़ा शहर सी जिसनूं डॉक यार्ड या फिर बंदरगाह के नाम नाल जानिया जाता है। तो वह शहर से साडा लोथल। तो इसकी जिहड़ी खोज है वो रंगनाथ राव द्वारा की गई सी। ये 1955 तो लैके 62 तक इसकी खोज की गई है। तो देखो जी ये कित्थे पाया जाता है, यह गुजरात के विच अहमदगढ़ जिहड़ा स्थान है उत्थे सानू ये स्थान मिलता है। तो दोस्तों मेन चीज़ की है, लोथल की है, एक डॉक यार्ड है। इसकी खोज कित्थे की गई है, भोगवा नदी के कंढे ते। किस द्वारा की गई, रंगनाथ राव द्वारा। कित्थे पाया गया है, यह गुजरात के विच जिहड़ा अहमदगढ़ नाम का स्थान है उत्थे यह पाया गया। इस तो बाद अगला जिहड़ा साडा शहर है वह है साडा आलमगीरपुर। तो देखो जी आलमगीरपुर है जिहड़ा ओह हिंडन नदी के किनारे पर वसिया होया शहर है। तो देखो जी इसकी जिहड़ी खोज है वह जगदत्त शर्मा द्वारा की गई है। तो मेन चीज़ की है, जिहड़ा आलमगीरपुर जिवें कि सानू पता है ये कित्थे है, यूपी के विच जिहड़ा मेरठ जिला है उत्थे यह पाया जाने वाला शहर है। इसकी खोज 1958 के विच की गई सी। इस तो बाद जिहड़े अगले साडे होर पॉइंट ने वो है साडा अगला स्थान बनावाली। तो दोस्तों जिहड़ा बनावाली है ये रंगोई नदी के किनारे पर वसिया होया शहर है। इसकी जिहड़ी खोज है वो रविंदर सिंह बिष्ट द्वारा की गई सी। तो दोस्तों जिहड़ा बनावाली है ये जिहड़ा साडा बनावाली है ये हरियाणा हिसार दे विच पाया जाने वाला एक शहर है। तो इस तो बाद अगला जिहड़ा हैगा साडा वो है साडा धौलावीरा। तो दोस्तों जिहड़ा धौलावीरा हैगा ये मेन तौर पर गुजरात के विच पाया जाने वाला शहर है। इसकी खोज भी रविंदर सिंह बिष्ट द्वारा की गई सी। तो दोस्तों इसकी जिहड़ी खोज है 1990 के विच की गई थी। इस किसी भी नदी के कंढे ते नहीं पाया जाता। तो दोस्तों जिहड़े ये मेन सी साडे ये मेन पॉइंट थी। दोबारा फिर गल करते हैं, बनावाली है जिहड़ा ये हरियाणा हिसार दे विच पाया जाने वाला एक शहर है। इस तो बाद जे गल करिए असीं रविंदर सिंह बिष्ट द्वारा इसकी खोज की गई सी। धौलावीरा है जिहड़ा ये गुजरात दे विच है, इसकी खोज किहने कीती है, रविंदर सिंह बिष्ट द्वारा की गई सी। 1990 के विच की गई सी। तो दोस्तों ये सी साडे इंपॉर्टेंट पॉइंट, इंपॉर्टेंट केंद्र जिहड़े कि सिंध घाटी की सभ्यता के नाल रिलेटेड सी। जेकर तुहानूं वीडियो चंगी लगे लाइक ते शेयर जरूर करो, नाल ही साडा चैनल सबसक्राइब करना ना भूलो। धन्नवाद।